Hello students, so our today's topic is parturition and lactation, and this is the last topic of chapter 3. So as you know that the human gestation period is 9 months. Tuhanu pata hai ki ek baby apni mother di womb de vich 9 months tak rehnda hai. Jadon 9 months complete ho jande ne, by that time jadi mother aur the uterus de vich कॉन्ट्रैक्शनस डेवलप हो जाए, जो कि एक सिग्नल है कि जिहड़ा उहदा बेबी है वह पूरी तरह वैल डेवलप्ड हो गया है. नाउ इट इज़ रेडी टू गैट आउट ऑफ द बॉडी. आ जिहड़ियां कॉन्ट्रैक्शनस हुंदियां ने मायोमेट्रियम लेयर दियां यूट्रस दियां, ए दे आर ड्यू टू हार्मोनल चेंजिस इन फीटस. किहदा करके हुंदियां ने, इह कई हार्मोनल चेंजिस आउंदे ने ड्यू टू द फीटस डेवलपमेंट, एंड आलसो जिहड़ा फीटस का जिहड़ा वेट इनक्रीज हो जाता है उहदा करके भी आ कॉन्ट्रैक्शनस डेवलप हुंदियां ने. सो आपां पार्ट्यूरेशन किहनूं कहांगे? पार्ट्यूरेशन मीनस डिलीवरी ऑफ द फीटस फ्रॉम इट्स मदरस बॉडी. जदों बेबी अपनी मदर की बॉडी तो डिलीवर हो जाती है बाहर, दैट इज़ नोन एज पार्ट्यूरेशन. एंड आ जिहड़ा पार्ट्यूरेशन आ, इट इज़ इंड्यूस्ड बाय कॉम्पलैक्स न्यूरो एंडोक्राइन मकैनिज़म. ठीक है, ये पिछे एक बहुत ही कॉम्पलैक्स न्यूरो एंडोक्राइन मकैनिज़म है. सो खैर आ जरा न्यूरो एंडोक्राइन मकैनिज़म ज़्यादा डिटेल में आप डिस्कस करने की लड़ नहीं हैगी, बिकॉज इट इज़ नॉट गिवन इन योर NCERT. इस तो अलावा जो एक फुली डेवलप्ड फीटस होंदा है, जो पूरी तरह डेवलप हो जाता है, वो की करता है, वो प्लासेंटा नू स्टिमुलेट करता है, प्लासेंटा नू सिग्नल दिंदा है. कादे लई? ताकि जिहड़ा प्लासेंटा है वो वध तो वध ईस्ट्रोजन नू सिक्रीट करे, ईस्ट्रोजन दी सिक्रीशन वधा दे. क्यों? क्योंकि हुण इत्थे ईस्ट्रोजन दा रोल बहुत इंपॉर्टेंट है. एक तो जिहड़ा ईस्ट्रोजन है वो प्रोजेस्टेरोन दे एक्शन नू इनहिबिट करता है, क्योंकि आ जिहड़ा प्रोजेस्टेरोन हारमोन है, आपां देखिया सी कॉर्पस ल्यूटम जिहड़ा आ हारमोन सिक्रीट करता सी, आ हारमोन 9 months तक एज इट इज़ रहिंदा है मदर दी बॉडी दे विच. क्यों? क्योंकि ये बहुत जरूरी हारमोन है यूट्रीन मसल्स नू रिलैक्स रखने लई. क्योंकि जे यूट्रीन मसल्स रिलैक्स रहनगियां, बेबी जिहड़ी एज इट इज़ अपनी मदर दी वूम दे विच रहूगी. बट जदों आ यूट्रीन मसल्स रिलैक्स नहीं रहनगियां उदों की होगा, मतलब कि कॉन्ट्रैक्शन स्टार्ट हो जाएगियां, बेबी विल गैट डिलीवर्ड. सो आ एक बहुत इंपॉर्टेंट हारमोन है. सो आप देखेंगे कि मोस्टली जो अबॉर्शनस होंगे ने यही कारण हों कि आ जरा प्रोजेस्टेरोन हारमोन है, ठीक है, ये कितने ना कि अपना रोल नहीं कर पाता, इस करके कॉन्ट्रैक्शन जीडिया ने लग जा ने, तो जड़िया मसल्स वो रिलैक्स नहीं रहा. सो हूँ अपना मेन पॉइंट की सी कि जिहड़ा प्लासेंटा है वो स्टिमुलेट करूगा ईस्ट्रोजन की सिक्रीशन, इनक्रीज करूगा ताकि ईस्ट्रोजन वध तो वध सिक्रीट होवे, ते वो प्रोजेस्टेरोन नू दी सिक्रीशन नू इनहिबिट करे, मतलब कि ओदी सिक्रीशन नू वो रोके. क्योंकि हुण प्रोजेस्टेरोन की सिक्रीशन घटूगी, फिर ही कॉन्ट्रैक्शनस आनगियां, फिर ही जिहड़ी जिहड़ा बेबी है वो डिलीवर होगा. इस तो अलावा आपां देखांगे कि जिहड़ा ईस्ट्रोजन है वो एक होर रोल प्ले करता है, वो ऑक्सीटोसिन जिहड़ा अपना हारमोन है, ऑक्सीटोसिन हारमोन के जिहड़े रिसेप्टर्स ने यूट्रीन वॉल ते उन्हां दी एक्सप्रेशन नू इंड्यूस करता है. सो ऑक्सीटोसिन इंड्यूसेस द एक्सप्रेशन ऑफ ऑक्सीटोसिन रिसेप्टर ऑन द यूट्रीन वॉल. यूट्रीन वॉल ते जिहड़े भी ऑक्सीटोसिन दे रिसेप्टर्स ने उन्हां दी एक्सप्रेशन नू इंड्यूस करता है, ताकि अगे जाके ऑक्सीटोसिन हारमोन आ जिहड़ा वो एक्ट होवे मदर दे यूट्रस ते. नाउ व्हाट विल हैपन? क्योंकि हुण मेन रोल पार्ट्यूरेशन दे विच किहड़े हारमोन दा है? ऑक्सीटोसिन हारमोन दा. ठीक है, सो हुण फीटल एंड मदरस पोस्टीरियर पिट्यूटरी जिहड़ा है, जिहड़ा पोस्टीरियर पिट्यूटरी पार्ट है फीटल एंड मदरस दा, वो की रिलीज़ करूगा? इट विल रिलीज़ वन इंपॉर्टेंट हारमोन, एंड दैट इज़ ऑक्सीटोसिन. ऑक्सीटोसिन हारमोन रिलीज होगा. दिस हारमोन विल एक्ट ऑन यूट्रीन रिसेप्टर्स. ये हारमोन कहते एक्ट करूगा यूट्रीन रिसेप्टर्स से. हूँ यूट्रीन रिसेप्टर्स से एक्ट होने तो बाद मेन कम ऑक्सीटोसिन का की आ, इट विल कॉज यूट्रीन कॉन्ट्रैक्शनस. कॉन्ट्रैक्शन स्टार्ट कर देंगे, ठीक है, पेन जिन्हों आप कहते हैं, एक पेन अकर होगा फीमेल दे यूट्रस दे विच.
ਸੋ ਜਿੱਦਾਂ ਕਿ ਆਪਾਂ ਦੇਖਦੇ ਹਾਂ ਜਿਹੜੇ ਵੀ ਹਾਰਮੋਨਸ ਹੁੰਦੇ ਆ ਉਹਨਾਂ ਦਾ ਇੱਕ ਨੈਗੇਟਿਵ ਫੀਡਬੈਕ ਹੁੰਦਾ ਹੈ, ਕਿਉਂਕਿ ਜਦੋਂ ਹਾਰਮੋਨਸ ਜਿਹੜੇ ਨੇ ਜਦੋਂ ਉਹਨਾਂ ਦੀ ਅਮਾਊਂਟ ਇਨਕਰੀਜ਼ ਹੋ ਜਾਂਦੀ ਹੈ ਕਿਤੇ ਨਾ ਕਿਤੇ ਉਹ ਸਿਗਨਲ ਦਿੰਦੇ ਨੇ ਪਿਟਿਊਟਰੀ ਨੂੰ ਕਿ ਹੋਰ ਹਾਰਮੋਨ ਬਣਨ ਦੀ ਲੋੜ ਨਹੀਂ ਹੈਗੀ, ਨਾ ਉਹ ਹਾਰਮੋਨ ਬਣਾਉਣਾ ਸਟੋਪ ਕਰ ਦਿਉ। ਬਟ ਆਪਾਂ ਇਹਦੇ ਵਿੱਚ ਦੇਖਾਂਗੇ ਕਿ ਇੱਥੇ ਪੋਜ਼ਿਟਿਵ ਫੀਡਬੈਕ ਦੇਖਿਆ ਜਾਂਦਾ ਹੈ ਹਾਰਮੋਨ ਦਾ। ਪੋਜ਼ਿਟਿਵ ਫੀਡਬੈਕ ਮਤਲਬ ਜਿਹੜੀਆਂ ਯੂਟਰੀਨ ਕੰਟਰੈਕਸ਼ਨਸ ਨੇ ਡਿਊ ਟੂ ਆਕਸੀਟੋਸਿਨ, ਯੂਟਰਸ ਕਹਿੰਦਾ ਕਿ ਹੋਰ ਆਕਸੀਟੋਸਿਨ ਘੱਲੋ, ਆਕਸੀਟੋਸਿਨ ਜਿਹੜਾ ਉਹ ਹੋਰ ਆਉਂਦਾ ਜਾਂਦਾ, ਹੋਰ ਆਉਂਦਾ ਜਾਂਦਾ, ਕਿਉਂਕਿ ਜਿਹੜੀਆਂ ਕਿਉਂਕਿ ਜੇ ਕੰਟਰੈਕਸ਼ਨਸ ਹੋਣਗੀਆਂ, ਜੇ ਪੇਨ ਹੋਊਗੀ, ਫਿਰ ਹੀ ਉਹ ਬੇਬੀ ਜਿਹੜੀ ਆ ਉਹ ਡਿਲੀਵਰ ਹੋਊਗੀ ਆਪਣੀ ਮਦਰ ਦੀ ਵੂਮ 'ਚੋਂ ਬਾਹਰ। ਬਟ ਜਦ ਤੱਕ ਕੰਟਰੈਕਸ਼ਨਸ ਨਹੀਂ ਲੱਗਣਗੀਆਂ ਤਦ ਤੱਕ ਉਹ ਬੇਬੀ ਬਾਹਰ ਨਹੀਂ ਆ ਸਕਦੀ। ਸੋ ਇੱਥੇ ਹੁਣ ਆਕਸੀਟੋਸਿਨ ਦਾ ਪੋਜ਼ਿਟਿਵ ਫੀਡਬੈਕ ਵੇਖਣ ਨੂੰ ਮਿਲਿਆ ਕਿ ਉਹ ਪਿਟਿਊਟਰੀ ਤੋਂ ਉਹਦੀ ਜਿਹੜੀ ਸਪਲਾਈ ਆ ਉਹ ਕੰਟੀਨਿਊ ਆਉਂਦੀ ਜਾਂਦੀ ਆਉਂਦੀ ਜਾਂਦੀ ਆਉਂਦੀ ਜਾਂਦੀ ਹੈ ਜਦ ਤੱਕ ਬੇਬੀ ਬੋਡੀ 'ਚੋਂ ਬਾਹਰ ਡਿਲੀਵਰ ਨਹੀਂ ਹੁੰਦਾ। ਠੀਕ ਹੈ, ਸੋ ਦੇਰ ਇਜ਼ ਅ ਸਾਈਮੂਲੇਟਰੀ ਰਿਫਲੈਕਸ ਬਿਟਵੀਨ ਦ ਯੂਟਰੀਨ ਕੰਟਰੈਕਸ਼ਨਸ ਐਂਡ ਆਕਸੀਟੋਸਿਨ ਸਿਕਰੀਸ਼ਨ ਵਿਚ ਕੋਜ਼ਿਸ ਸਟਰੋਂਗਰ ਕੰਟਰੈਕਸ਼ਨਸ। ਆਪਾਂ ਦੇਖਾਂਗੇ ਯੂਟਰੀਨਸ ਕੰਟਰੈਕਸ਼ਨਸ ਨੇ ਅਤੇ ਆਕਸੀਟੋਸਿਨ ਦੀ ਸਿਕਰੀਸ਼ਨ ਆ। ਜਿਵੇਂ ਜਿਵੇਂ ਆਕਸੀਟੋਸਿਨ ਦੀ ਸਿਕਰੀਸ਼ਨ ਜ਼ਿਆਦਾ ਹੋਊਗੀ ਉਵੇਂ ਉਵੇਂ ਯੂਟਰੀਨ ਕੰਟਰੈਕਸ਼ਨਸ ਵੀ ਜ਼ਿਆਦੀਆਂ ਹੋਣਗੀਆਂ। ਜਿੰਨੀ ਜਿੰਨਾ ਜ਼ਿਆਦਾ ਆਕਸੀਟੋਸਿਨ ਸਿਕ੍ਰੀਟ ਕਰੇਗਾ ਉਨੀ ਜ਼ਿਆਦਾ ਕੰਟਰੈਕਸ਼ਨਸ ਹੋਣਗੀਆਂ। ਸੋ ਸਟਰੋਂਗਰ ਐਂਡ ਸਟਰੋਂਗਰ ਕੰਟਰੈਕਸ਼ਨਸ ਜਿਹੜੀਆਂ ਨੇ ਉਹ ਕੀ ਕੋਜ਼ ਕਰਨਗੀਆਂ, ਦੇ ਵਿਲ ਮੇਕ ਦ ਬੇਬੀ ਟੂ ਗੈਟ ਆਊਟ ਆਫ ਦ ਮਦਰਸ ਬੋਡੀ। ਨਾਓ ਐਟ ਲਾਸਟ ਆਪਾਂ ਕੀ ਦੇਖਾਂਗੇ, ਡਿਊ ਟੂ ਦੀਸ ਸਟਰੋਂਗਰ ਕੰਟਰੈਕਸ਼ਨਸ ਦ ਬੇਬੀ ਵਿਲ ਗੈਟ ਐਕਸਪੈਲ ਆਊਟ ਆਫ ਦ ਯੂਟਰਸ। ਜਦੋਂ ਬੇਬੀ ਬਾਹਰ ਆਉਂਦਾ ਹੈ ਉਹਦੇ ਨਾਲ ਜਿਹੜਾ ਉਹਦਾ ਪਲਾਸਿੰਟਾ ਹੁੰਦਾ ਹੈ ਉਹ ਵੀ ਬਾਹਰ ਆ ਜਾਂਦਾ ਹੈ। ਠੀਕ ਹੈ, ਬੇਬੀ ਦੇ ਨਾਲ ਨਾਲ ਪਲਾਸਿੰਟਾ ਵੀ ਬਾਹਰ ਆ ਜਾਂਦਾ ਡਿਊਰਿੰਗ ਡਿਲੀਵਰੀ। ਦਿਸ ਇਜ਼ ਪਾਰਟਿਊਰੇਸ਼ਨ। ਸੋ ਨੈਕਸਟ ਇਜ਼ ਲੈਕਟੇਸ਼ਨ। ਲੈਕਟੇਸ਼ਨ ਦੇ ਵਿੱਚ ਆਪਾਂ ਕੀ ਦੇਖਦੇ ਹਾਂ ਕਿ ਜਦੋਂ ਆ ਪ੍ਰੈਗਨੈਂਸੀ ਦਾ ਪੀਰੀਅਡ ਐਂਡ ਹੋ ਜਾਂਦਾ ਹੈ ਜਿਹੜੇ ਮਦਰ ਦੇ ਮੈਮਰੀ ਗਲੈਂਡਸ ਹੁੰਦੇ ਨੇ ਦੇ ਸਟਾਰਟ ਪ੍ਰੋਡਿਊਸਿੰਗ ਮਿਲਕ। ਆ ਮਿਲਕ ਜਿਹੜਾ ਇਹ ਕਿਸ ਵਾਸਤੇ ਆ, ਉਹਦੇ ਜਿਹੜਾ ਉਹਦਾ ਬੇਬੀ ਹੈ ਉਹਦੇ ਵਾਸਤੇ। ਠੀਕ ਹੈ, ਕਿਉਂਕਿ ਉਹ ਬੇਬੀ ਕੁਛ ਹੋਰ ਤਾਂ ਖਾ ਨਹੀਂ ਸਕਦਾ, ਬਟ ਉਹ ਆਪਣੀ ਮਦਰਸ ਦਾ ਮਿਲਕ ਕਰ ਸਕਦਾ ਹੈ। ਹੁਣ ਆਪਾਂ ਨੂੰ ਪਤਾ ਹੈ ਕਿ ਅਪ ਟੂ 6 ਮੰਥ ਜਿਹੜਾ ਬੇਬੀ ਹੁੰਦਾ ਹੈ ਉਹਨੂੰ ਡਾਕਟਰਸ ਇਹੋ ਹੀ ਪ੍ਰਿਸਕ੍ਰਾਈਬ ਕਰਦੇ ਨੇ ਕਿ ਉਹ ਆਪਣੀ ਮਦਰ ਦਾ ਹੀ ਮਿਲਕ ਪੀਵੇ, ਕਿਉਂਕਿ ਉਹ ਜਿਹੜਾ ਮਿਲਕ ਹੁੰਦਾ ਇਟ ਇਜ਼ ਵੈਰੀ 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 ਨਿਊਟ੍ਰੀਸ਼ੀਅਸ। ਉਹਦੇ ਵਿੱਚ ਸਾਰਾ ਕੁਛ ਹੁੰਦਾ ਹੈ ਜੋ ਕਿ ਇੱਕ ਗਰੋਇੰਗ ਬੇਬੀ ਦੇ ਵਾਸਤੇ ਹੋਣਾ ਚਾਹੀਦਾ ਹੈ। ਸੋ ਆਹ ਜਿਹੜੀ ਫੀਡਿੰਗ ਆ, ਜਿਹੜਾ ਬੇਬੀ ਆ ਜਿਹੜਾ ਉਹ ਮਦਰ 'ਤੇ ਫੀਡ ਲੈਂਦਾ ਪਿਆ, ਮਿਲਕ ਸਕ ਕਰਦਾ ਪਿਆ ਹੈ, ਇਟ ਇਜ਼ ਨੈਸੈਸਰੀ ਫੋਰ ਦ ਇਮਿਊਨਿਟੀ। ਉਹਦੀ ਇਮਿਊਨਿਟੀ ਵਾਸਤੇ ਬਹੁਤ ਇੰਪੋਰਟੈਂਟ ਹੈ, ਐਂਡ ਇਮਿਊਨਿਟੀ ਤਾਂ ਦਿੰਦਾ ਹੈ ਮਿਲਕ ਉਸ ਬੇਬੀ ਨੂੰ। ਨਾਲ ਦੀ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਮਿਲਕ, ਕਿਹੜਾ? ਇਮੋਸ਼ਨਲ ਅਟੈਚਮੈਂਟ ਦਾ। ਠੀਕ ਹੈ, ਜਿਹੜਾ ਇੱਕ ਇਮੋਸ਼ਨਲ ਅਟੈਚਮੈਂਟ ਆ ਮਦਰ ਦੀ ਆਪਣੀ ਬੇਬੀ ਦੇ ਨਾਲ, ਉਹ ਦੈਟ ਇਜ਼ ਪੋਸੀਬਲ ਡਿਊ ਟੂ ਦਿਸ ਫੀਡਿੰਗ ਮੈਥਡ। ਠੀਕ ਹੈ, ਸੋ ਦੋ ਰੋਲ ਹੋ ਗਏ ਫੀਡਿੰਗ ਦੇ, ਇੱਕ ਤਾਂ ਉਹ ਇਮਿਊਨਿਟੀ ਦਿੰਦਾ ਹੈ ਉਸ ਬੋਡੀ ਉਸ ਬੇਬੀ ਦੀ ਬੋਡੀ ਨੂੰ ਇਮਿਊਨਿਟੀ ਦਿੰਦਾ ਹੈ, ਉਹਨੂੰ ਡਿਸੀਜ਼ਸ ਤੋਂ ਪ੍ਰੋਟੈਕਟ ਕਰਦਾ ਹੈ ਕਿਉਂਕਿ ਉਹਦੇ ਵਿੱਚ ਬਹੁਤ ਇੰਪੋਰਟੈਂਟ ਐਂਟੀਬੋਡੀਜ਼ ਹੁੰਦੀਆਂ ਨੇ। ਇਸ ਤੋਂ ਇਲਾਵਾ ਉਹਦੀ ਡਾਇਟ ਹੈ, ਇਹ ਡਾਇਟ ਦਾ ਪਾਰਟ ਹੈ, ਐਂਡ ਉਹ ਇੱਕ ਇਮੋਸ਼ਨਲ ਅਟੈਚਮੈਂਟ ਬਣਾਉਂਦਾ ਹੈ ਮਦਰ ਦੀ ਉਹਦੇ ਬੇਬੀ ਦੇ ਨਾਲ, ਇਨਫੈਂਟ ਦੇ ਨਾਲ। ਦੈਨ ਜਿਹੜਾ ਸਟਾਰਟਿੰਗ ਮਿਲਕ ਹੁੰਦਾ ਹੈ, ਠੀਕ ਹੈ, ਸਟਾਰਟਿੰਗ ਮਿਲਕ ਜਿਹੜਾ ਸਟਾਰਟਿੰਗ 'ਚ ਜਦੋਂ ਬੇਬੀ ਮਤਲਬ ਬਰਥ ਲੈਂਦਾ ਹੈ, ਜਿਹੜਾ ਮਦਰ ਦਾ ਫਸਟ ਮਿਲਕ ਕਹਿ ਲਓ, ਜਿਹੜਾ ਫਸਟ ਦੋ ਦਿਨ ਜਾਂ ਫਸਟ ਟਾਈਮ ਜਿਹੜਾ ਬੇਬੀ ਮਤਲਬ ਮਿਲਕ ਪੀਂਦਾ ਹੈ, ਉਹਦੇ ਵਿੱਚ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਕੋਲੈਸਟ੍ਰਮ। ਕੀ ਕਹਿ ਦਿੰਦੇ ਹਾਂ ਉਹਨੂੰ ਆਪਾਂ? ਕੋਲੈਸਟ੍ਰਮ। ਉਹਦੇ ਵਿੱਚ ਹਾਈ ਅਮਾਊਂਟ ਆਫ ਐਂਟੀਬੋਡੀਜ਼ ਹੁੰਦੀਆਂ ਨੇ। ਕਿਹੜੀ ਐਂਟੀਬੋਡੀ? IgA। ਠੀਕ ਹੈ, ਹੁਣ ਕਿਉਂਕਿ ਮਤਲਬ ਡਾਕਟਰਸ ਪ੍ਰਿਸਕ੍ਰਾਈਬ ਕਰਦੇ ਨੇ ਕਿ ਹੈ ਨਾ, ਕਿਸੇ ਵੀ ਇਨਫੈਂਟ ਨੂੰ ਆਪਣੀ ਮਦਰ ਦਾ ਫਸਟ ਮਿਲਕ ਜ਼ਰੂਰ ਪੀਣਾ ਚਾਹੀਦਾ ਹੈ, ਕਿਉਂਕਿ ਇਹਦੇ 'ਚ ਹਾਈ ਅਮਾਊਂਟ ਆਫ ਐਂਟੀਬੋਡੀਜ਼ IgA ਹੁੰਦੀਆਂ ਨੇ, ਐਂਡ ਆਹ ਜਿਹੜੀ IgA ਐਂਟੀਬੋਡੀ ਆ ਇਟ ਇਜ਼ ਵੈਰੀ ਵੈਰੀ ਗੁੱਡ ਐਂਟੀਬੋਡੀ ਫੋਰ ਪ੍ਰੋਵਾਈਡਿੰਗ ਰੈਜ਼ਿਸਟੈਂਸ ਟੂ ਵਰਸ ਡਿਸੀਜ਼ਿਜ਼ ਇਨ ਨਿਊ ਬੋਰਨ ਬੇਬੀਜ਼। ਠੀਕ ਹੈ, ਵੇਰੀਅਸ ਡਿਸੀਜ਼ਿਜ਼ ਤੋਂ ਲੜਨ ਦੀ ਸ਼ਕਤੀ ਦਿੰਦੀ ਹੈ ਇੱਕ ਬੇਬੀ ਨੂੰ ਦਿਸ ਐਂਟੀਬੋਡੀ। ਸੋ ਲੈਕਟੇਸ਼ਨ ਦੇ ਵਿੱਚ ਆਪਾਂ ਇਹੋ ਹੀ ਦੇਖਿਆ ਕਿ ਹੈ ਨਾ, ਇੱਕ ਜਿਹੜਾ ਇੱਕ ਮਿਲਕ ਆ ਉਹ ਕਿੰਨਾ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਫੋਰ ਇਨਫੈਂਟ, ਕਿਉਂਕਿ ਉਹ ਕਿਤੇ ਨਾ ਕਿਤੇ ਇੱਕ ਤਾਂ ਇਮਿਊਨਿਟੀ ਦਿੰਦਾ ਹੈ ਬੇਬੀ ਨੂੰ, ਹੈ ਨਾ,
ਉਹਦੀ ਜਿਹੜੀ ਵੀ ਜਿੰਨੇ ਵੀ ਨਿਊਟ੍ਰੀਐਂਟਸ ਆ ਉਹਦੇ ਵਿੱਚ ਸਾਰੇ ਕਵਰ ਹੋ ਜਾਂਦੇ ਨੇ ਅਤੇ ਨਾਲ ਦੀ ਨਾਲ ਇਹਦੇ ਵਿੱਚ ਬਹੁਤ ਜ਼ਿਆਦਾ ਇਮੋਸ਼ਨਲ ਅਟੈਚਮੈਂਟ ਡਿਵੈਲਪ ਹੁੰਦੀ ਹੈ ਬਿਟਵੀਨ ਦ ਮਦਰ ਐਂਡ ਦ ਇਨਫੈਂਟ। ਸੋ ਇਸ ਕਰਕੇ ਡਾਕਟਰਸ ਪ੍ਰਿਸਕ੍ਰਾਈਬ ਕਰਦੇ ਆ ਕਿ ਬ੍ਰੈਸਟ ਫੀਡਿੰਗ ਸ਼ੁੱਡ ਬੀ ਦੇਅਰ ਅਪ ਟੂ ਐਟਲੀਸਟ 6 ਮੰਥ, ਜਦ ਤੱਕ 6 ਮੰਥ ਦੇ ਪੀਰੀਅਡ ਤੱਕ ਬ੍ਰੈਸਟ ਫੀਡਿੰਗ ਹੋਣੀ ਚਾਹੀਦੀ ਹੈ। ਜਿਹੜੇ ਬੇਬੀਜ਼ ਆ ਉਹਨਾਂ ਨੂੰ ਮਦਰ ਦਾ ਮਿਲਕ ਹੀ ਮਿਲਣਾ ਚਾਹੀਦਾ ਅਪ ਟੂ 6 ਮੰਥ, ਕਿਉਂਕਿ ਉਹ ਸਾਰੇ ਨਿਊਟ੍ਰੀਐਂਟਸ ਕਵਰ ਕਰ ਲੈਂਦਾ।